चढ़दी कला टाइम टीवी देख रहे सारे दर्शकों का स्वागत है। मैं हाँ जितेंद्र सिंह जीतू लैके हाजिर हाँ थोड़ा अपना अते सब का फेवरेट शो जिसका नाम है लाइट्स कैमरा एंड चक दे पट्टे। दोस्तों जिवें कि तुसी सारे जाने जानते हो कि इस शो का मकसद उन्हां लोगों नूं सामने लैके आना है जेड़े लोग कैमरे के पिछे रह के काम करते हैं। बेशक उन्हां नूं आम लोग आम ऑडियंस नहीं जानती पर टैक्निकल की दुनिया विच ओह लोग बहुत प्रचलित होंदे ने जिवें कि डायरैक्टर्स प्रोड्यूसर्स आपस दे विच लाइटमैन जां होर लोग इन्ने इह सारे लोग आपस दे विच इक दूसरे नूं जानदे ने पर आम लोग उन्हां नूं नहीं जानदे। साडा चढ़दी कला दा इह उपराला कि उन्हां लोगों नूं तुहाडे सामने लिया जावे जिन्हां लोगों के सिर ते फिल्म इंडस्ट्री खड़ी हुंदी है। वह चाहे स्पोर्ट बॉय होवे लाइटमैन होवे चाहे आर्ट डायरैक्टर होण ते चाहे कोरियोग्राफर होवे ते इसे तरह की एक शख्सियत जिन्हां दी डेजिग्नेशन कोरियोग्राफर है साडे नाल साडे इस शो दे विच तुहाडे रूबरू होण लई तैयार ने जनाब लक्की गिल जी। थैंक यू सर। सत श्री अकाल जी। लक्की जी किस तरह महसूस हो रहा है? सर बहुत अच्छा महसूस हो रहा है जी। अच्छा महसूस हो रहा है? अच्छा लग रहा है जी। लक्की सब तो पहला सवाल ये कि इस फिल्म लाइन दे विच तुसी किस तरह आए? सर मैं इस लाइन दे विच तकरीबन 2002 च आ गया सीगा। 2002-2003 दे विच मैं इस लाइन दे विच आ गया सीगा। शुरुआत किस तरह हुई? 2002-2003 दे विच आ गए तुसी, शुरुआत मन दे विच की सीगा कि फिल्म लाइन च जाना? कोई स्कूल टाइम तो शौक सीगा मन दे विच, परिवार वालों किस तरह दा हुंगारा सीगा, फैमिली कंडीशन की सीगी? सर एक्चुअल च फैमिली दे अकॉर्डिंग तक कोई भी अद्दा दी कोई प्रॉब्लम नहीं सी कि भी पेरेंट्स दे अकॉर्डिंग भी नहीं भी स्लाइन दे विच नहीं जाना कुछ भी है। स्टार्टिंग इदां सी कि स्टार्टिंग दे विच आपां स्कूल 2002 दे विच प्लस टू क्लीयर कर ली सी मैं ते उस तों बाद चलो इस लाइन दे विच इंट्रस्ट सी भी एज अ डांसर डांस करन दा शौक सी। उस टाइम गाना आया नहरू पार बंगला करके ना ते उस टाइम पार बंगला पुवाले हाँ जी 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 वह गाना आया सी टीवी ते उस टीवी दे विच इदां सीगा कि मेरे ही पड़ोस दे विच मेरे मतलब बड़े भाई वर्गे आ रंजन सिंह ठाकुर करके उन्होंने एज अ डांसर काम किया सी उहदे विच ना ते उन्होंने टीवी च देख के एकदम शौक हो गए सीगे भी यार भी भाजी टीवी दे विच आ गए ना लाइमलाइट दे विच मैं भी आना मतलब कि अच्छा लगता सीगा भी इदां करके फिर उन्होंने मिलन की कोशिश की बहुत ज्यादा भी भाजी इदा करके मिलो। उस टाइम चलो फोन तो नहीं चलते लैंडलाइन फोन चलते उस टाइम होंगे सके तो उन्होंने फिर फोन करता हूँ मैं भाजी इदा करके जानते थे मैं क्योंकि मैच क्रिकेट मैच आप कट्ठे खेलते होंगे सके तो मैं उन्होंने कहा मैं भाजी इदा करके भी मैं लक्की बोल रहा हाँ हाँ दस कुछ भी है मैं भाजी भी तुम भी पंजाबी वीडियो भी चाहते भी मैं माड़ा मोटा भी डांस कर लगा भी मैं भी एक चांस देवो तुम ना ते उन्होंने कहा भी कोई नहीं आप करते हैं बट उन्होंने टाइम बहुत लाया मैं तकरीबन 2-3 साल उन्होंने बड़ी घड़ीसियां कढ़ाइया चंगे तरीके ना मिल रहे हैं करते हैं ये वो फिर उन्होंने एज अ ग्रुप भी खोलिया उन्होंने फिर ग्रुप के भी काम किया मैं उन्होंने नाल इदा आहिस्ता आहिस्ता करते करते सर फिर बहुत ज्यादा टेक्निकल दी दुनिया विच नाम की है तुहाडा? सर उवे नाम दविंदर सिंह गिल है मेरा नाम। दविंदर सिंह गिल। सो दविंदर सिंह गिल नूं लक्की गिल बनन दे विच कितना समां लग्गा? सर लक्की गिल बनन नूं टाइम लग्गा देखो लक्की तां 2003-2003 आ गया सीगा ते उस तो बाद आहिस्ता आहिस्ता जिवें तुसीं कह रहे हो स्टैप बाय स्टैप एज अ डांसर भी काम किया फिर शोज भी किए एज अ शो डांसर एज अ डांसर काम किए फिर एज अ ग्रुप भी किया फिर तकरीबन 700-800 गाने विच मैं एज अ डांसर काम किया सर मैं 700-800 गाने विच एज अ डांसर काम मैं किया होया ते उस तो बाद जाके फिर थोड़ी अहमियत लगी भी है कुछ करना चाहिए लाइफ दे विच ना भी एज अ डांसर मैं इत्थे रोकना चाहांगा कि 700-800 गाने शौक च कट जते जां उहदे नाल घर दा गुजारा शुरू हो गया सी? नहीं सर घर दा गुजारा तां चलो मैं घर परिवार तो ठीक सीगा पिछों मैं ठीक सीगा सब कुछ क्योंकि मैं घर दे विच तो छोटा सीगा इन्ना वो नहीं सीगा भी खर्चा पानी भी मैं देना या कोई नहीं मांगते सी मतलब मैं अपना खर्चा पानी चलाई जांदा सी कहिंदा चलो ठीक है इन्ना ही बहुत है ना वो चीज़ चली जांदी सीगी इस पक्षों परिवार के अकॉर्डिंगली कोई नहीं दिक्कत नहीं सी कभी आई। ठीक है फिर स्ट्रगल कदों शुरू होंदा असल स्ट्रगल कदों शुरू होंदा? असल स्ट्रगल शुरू होंदा फिर जब डिसाइड किया तकरीबन 2012 दे विच ते मैं भी एज अ डांसर काम नहीं करूँगा मैं क्योंकि कई क्योंकि इन्ने साल काम करते करते हुए कई छोटे स्टूडेंट कुछ अब सब जूनियर जड़े आते
ਨੋ ਡਾਊਟ ਬੜਾ ਅੱਛਾ ਡਾਂਸ ਕਰਦੇ ਸੀਗੇ ਨਾ, ਤੇ ਉਹ ਆਪਾਂ ਇੰਨਾ ਇੱਕ ਟਾਈਮ ਦੇ ਵਿੱਚ ਇੱਕ ਤਾਂ ਫਰੰਟ ਦੇ ਆਪਾਂ ਡਾਂਸ ਕਰਨਾ, ਫਿਰ ਉਸ ਤੋਂ ਬਾਅਦ ਆਹਿਸਤਾ ਆਹਿਸਤਾ ਆਪਾਂ ਉਹ ਸਾਡੇ ਜੂਨੀਅਰ ਸਾਡੇ ਅੱਗੇ ਖੜ ਕੇ ਡਾਂਸ ਕਰਦੇ, ਸਾਨੂੰ ਖੁਦ ਨੂੰ ਫੀਲ ਹੁੰਦਾ ਸੀ ਨਹੀਂ ਯਾਰ ਵੀ ਸਾਨੂੰ ਯਾਰ ਵੀ ਇੰਨਾ ਟਾਈਮ ਹੋ ਗਿਆ ਕੰਮ ਕਰਦੇ ਵੀ ਸਾਨੂੰ ਹੁਣ ਐਜ਼ ਅ ਡਾਂਸਰ ਨਹੀਂ ਕੰਮ ਕਰਨਾ ਚਾਹੀਦਾ। ਮੇਰੀ ਇਕੱਲੇ ਦੀ ਗਾਣੇ ਨਹੀਂ ਹੈ, ਜਿਹੜੇ ਅੱਜ ਦੀ ਲਾਈਨ ਦੇ ਵਿੱਚ ਜਿੰਨੇ ਵੀ ਐਜ਼ ਅ ਕੋਰੀਓਗ੍ਰਾਫਰ ਮੁੰਡੇ ਕੰਮ ਕਰ ਰਹੇ ਹੈ ਉਹ ਸਾਰੇ ਐਜ਼ ਅ ਡਾਂਸਰ ਹੀ ਕੰਮ ਕਰਦੇ ਹੁੰਦੇ ਸੀ ਮੁੰਡੇ ਸਾਰੇ, ਜਿਹੜੇ ਐਜ਼ ਅ ਕੋਰੀਓਗ੍ਰਾਫਰ ਵਧੀਆ ਅੱਛਾ ਕੰਮ ਕਰਦੇ ਪਏ ਹੈ। ਜਦ ਮੈਂ ਐਜ਼ ਅ ਡਾਂਸਰ ਕੰਮ ਕਰਦਾ ਹੁੰਦਾ ਸੀ ਉਸ ਟਾਈਮ 300 ਰੁਪਏ ਮਿਲਦਾ ਹੁੰਦਾ ਸੀਗਾ, ਜਿਹਦੇ ਵਿੱਚ ਕੋਰੀਓਗ੍ਰਾਫਰ ਜੋ ਕੋਈ ਵੀ ਬੰਦਾ ਕੋਆਰਡੀਨੇਟਰ ਲੈ ਕੇ ਜਾਂਦਾ ਸੀਗਾ ਉਹ ਮੂੰਹ ਤੇ ਬੋਲਦਾ ਹੁੰਦਾ ਸੀਗਾ ਵੀ 150 ਰੁਪਏ ਮਿਲੇਗਾ, 150 ਰੁਪਏ ਆਪਾਂ ਰੱਖਾਂਗੇ। ਉਸ ਟਾਈਮ ਸ਼ੌਂਕ ਹੁੰਦਾ ਸੀ ਵੀ ਆਪਾਂ ਟੀ ਵੀ 'ਤੇ ਆਉਣਾ, ਸ਼ੌਂਕ ਹੁੰਦਾ ਸੀਗਾ ਵੀ ਠੀਕ ਹੈ ਸਰ ਤੁਸੀਂ 300 ਰੁਪਏ ਰੱਖ ਲਓ, 300 ਹੀ ਦੇ ਦਿਓ ਕੋਈ ਗੱਲ ਨਹੀਂ, ਵੀ ਠੀਕ ਹੈ ਸਰ ਤੁਸੀਂ 300 ਰੁਪਏ ਰੱਖ ਲਓ, 300 ਹੀ ਦੇ ਦਿਓ ਕੋਈ ਗੱਲ ਨਹੀਂ। ਔਰ ਅੱਜ ਦੀ ਡੇਟ ਦੇ ਵਿੱਚ 2002 ਦੇ ਵਿੱਚ ਸਰ ਐਜ਼ ਅ ਡਾਂਸਰ 2500 ਰੁਪਏ ਮਿਲਦਾ, ਬਹੁਤ ਫਰਕ ਹੈ। ਮੈਂ ਇਹ ਨਹੀਂ ਕਹਿੰਦਾ ਵੀ ਉਸ ਟਾਈਮ ਕਿੰਨਾ ਘੱਟ ਮਿਲਦਾ, ਖਰਚੇ ਵੀ ਵੱਧ ਆ ਜਾਂ ਕੁਛ ਵੀ ਹੈ, ਲੇਕਿਨ ਉਸ ਟਾਈਮ ਮਿਹਨਤ ਬਹੁਤ ਜ਼ਿਆਦਾ। ਅੱਜ ਵੀ ਸਾਡੇ 2500 ਚ ਕੱਟਿਆ ਜਾ ਰਿਹਾ? ਨਹੀਂ ਸਰ, ਐਦਾ ਕੁਛ ਨਹੀਂ, 2500 ਹੀ ਮਿਲਦਾ ਅੱਜ, ਪੂਰਾ ਮਿਲ ਰਿਹਾ ਅੱਜ, ਪੂਰਾ ਪੂਰਾ ਹੀ ਮਿਲਦਾ ਅੱਜ, ਪੂਰਾ ਹੀ ਮਿਲਦਾ, 2500 ਹੀ ਮਿਲਦਾ ਬੱਚਿਆਂ ਨੂੰ। ਲੇਕਿਨ ਇਹ ਹੈ ਕਿ ਉਸ ਟਾਈਮ ਜਿਹੜਾ ਸਾਡਾ ਸਟਰਗਲ ਸੀਗਾ, ਪੈਸੇ ਵੀ ਘੱਟ ਸੀਗੇ ਲੇਕਿਨ ਮਿਹਨਤ ਬਹੁਤ ਜ਼ਿਆਦਾ ਸੀਗੀ। ਸੈੱਟ 'ਤੇ ਪਹੁੰਚ ਜਾਣਾ, ਕੋਈ ਟਾਈਮਿੰਗ ਨਹੀਂ ਬ੍ਰੇਕਫਾਸਟ ਦੀ, ਕਦ ਬ੍ਰੇਕਫਾਸਟ ਮਿਲੂਗਾ, ਲੰਚ ਕਦ ਮਿਲੂਗਾ, ਕੰਮ ਕਰਨਾ ਕੰਮ ਕਰਨਾ, ਧੁੱਪ ਹੈ ਤਾਂ ਧੁੱਪ ਹੀ ਹੈ, ਪਾਣੀ ਤੱਕ ਨਹੀਂ ਮਿਲਦਾ ਹੁੰਦਾ ਸੀਗਾ, ਜੋ ਸੱਚਾਈ ਹੈ। ਇਹ ਸੱਚਾਈ ਤੁਹਾਨੂੰ ਮੈਂ ਆਪਣੇ ਮੂੰਹ ਤੋਂ ਦੱਸ ਰਿਹਾ। ਤੁਸੀਂ ਕਿਸੇ ਮੇਰੇ ਵਰਗੇ ਨਾਲ ਦੇ ਕਿਸੇ ਐਜ਼ ਅ ਕੋਰੀਓਗ੍ਰਾਫਰ ਦਾ ਕਦੇ ਤੁਸੀਂ ਇੰਟਰਵਿਊ ਲਉਂਗੇ ਤਾਂ ਤੁਹਾਨੂੰ ਉਹ ਵੀ ਸੱਚਾਈ ਦੱਸਣਗੇ, ਇਹ ਸੱਚਾਈ ਹੈ ਜੀ। ਲੇਕਿਨ ਅੱਜ ਦੀ ਡੇਟ ਦੇ ਵਿੱਚ ਡਾਂਸਰ 2500 ਰੁਪਇਆ ਸਰ ਲੈ ਰਿਹਾ ਅਤੇ ਉਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਮਿਲਦਾ, ਸੈੱਟ 'ਤੇ ਪਹੁੰਚਣ ਤੋਂ ਪਹਿਲਾਂ ਬ੍ਰੇਕਫਾਸਟ ਰੈਡੀ ਮਿਲਦਾ ਉਹਨਾਂ ਨੂੰ, ਟਾਈਮ ਟੂ ਟਾਈਮ ਲੰਚ ਮਿਲਦਾ, ਅਗਰ ਇਨ ਬਿਟਵੀਨ ਕੋਈ ਚੀਜ਼ ਉੱਪਰ ਨੀਚੇ ਹੋ ਜੇ ਤੇ ਉਹ ਰੋਲਾ ਪਾਉਂਦੇ। ਅਪਡੇਟ ਹੋ ਗਈ ਨਾ, ਇੰਡਸਟਰੀ ਵੀ ਅਪਡੇਟ ਹੋ ਗਈ, ਹਨਾ ਹੋ ਗਈ ਆ, ਉਹ ਅਪਡੇਟ ਹੋਣੀ ਵੀ ਚਾਹੀਦੀ ਹੈ ਜੀ। ਬਿਲਕੁਲ, ਰਿਸਪੈਕਟ ਵਧਣੀ ਸ਼ੁਰੂ ਹੋ ਗਈ ਡਾਂਸਰਸ ਦੀ, ਸਪੋਰਟ ਬੋਏ ਤੱਕ ਦੀ ਰਿਸਪੈਕਟ ਵਧਣੀ ਸ਼ੁਰੂ ਹੋ ਗਈ, ਉਹਨਾਂ ਦਾ ਖਿਆਲ ਰੱਖਿਆ ਜਾਂਦਾ। ਮੈਂ ਇਹ ਕਹਿੰਦਾ ਨਹੀਂ ਨਹੀਂ ਗੱਲ ਠੀਕ ਹੈ, ਮੈਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਉਸ ਟਾਈਮ ਦੇ ਸਟਰਗਲ ਦੇ ਡਾਂਸਰਸ ਦਾ ਤੇ ਅੱਜ ਦੇ ਸਟਰਗਲ ਦਾ ਡਾਂਸਰਸ ਦਾ ਨਾ ਜ਼ਮੀਨ ਆਸਮਾਨ ਦਾ ਸਰ ਫਰਕ ਹੈ। ਉਹ ਫਰਕ ਕਿਹੜੇ ਕਿਹੜੇ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਨੇ, ਆਪਾਂ ਲੱਕੀ ਤੋਂ ਦੁਬਾਰਾ ਸਾਰਾ ਕੁਝ ਪੁੱਛਾਂਗੇ ਕਿਉਂਕਿ ਸਮਾਂ ਜਿਹੜਾ ਹੋਵੇ ਬ੍ਰੇਕ ਦਾ ਹੋ ਗਿਆ। ਤੇ ਸੋ ਤੁਸੀਂ ਕਿਤੇ ਨਾ ਜਾਇਓ, ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ, ਅਸੀਂ ਹੁਣੇ ਗਏ ਤੇ ਹੁਣੇ ਵਾਪਸ ਆਏ। ਚੱਕਦੋ ਫੱਟੇ, ਚੱਕਦੋ ਫੱਟੇ, ਫੋਨ ਦਾ ਫੰਡਾ, ਫੋਨ ਦਾ ਫੰਡਾ, ਹੈਲੋ ਹਾਂ, ਫੋਨ ਦਾ ਫੰਡਾ, ਫੋਨ ਦਾ ਫੰਡਾ, ਮੇਰਾ ਗਾਣਾ ਚਲਾ ਦਿਓ। ਡਾਂਸਰ ਤੋਂ ਸ਼ੁਰੂ ਹੋਏ ਸੀ ਪਰ ਉਸ ਤੋਂ ਪਹਿਲਾਂ ਵੀ ਇਹ ਇੱਕ ਐਕਟਰ ਤੋਂ ਸ਼ੁਰੂਆਤ ਕੀਤੀ ਕਾਲਜ ਸਕੂਲ ਦੇ ਟਾਈਮ। ਅੱਜ ਇਹ ਬਹੁਤ ਸਾਰੇ ਗਾਣੇ ਕਰ ਚੁੱਕੇ ਨੇ, ਇਹਨਾਂ ਤੋਂ ਪੁੱਛਦੇ ਆ ਕਿ ਹੁਣ ਤੱਕ ਕੋਰੀਓਗ੍ਰਾਫਰ ਦੇ ਤੌਰ ਦੇ ਉੱਤੇ ਕਿੰਨੇ ਗਾਣੇ ਇੰਡਸਟਰੀ ਨੂੰ ਦੇ ਚੁੱਕੇ ਨੇ ਅਤੇ ਅੱਗੇ ਇਹਨਾਂ ਦੇ ਪਲੈਨਸ ਕੀ ਨੇ ਜੀ? ਸਰ ਐਜ਼ ਆ ਕੋਰੀਓਗ੍ਰਾਫਰ ਤਕਰੀਬਨ ਮੈਂ 100 ਤੋਂ ਉੱਪਰ ਮੈਂ ਗਾਣੇ ਕਰ ਚੁੱਕਾ ਮੈਂ, ਜਿਹਨਾਂ ਵਿੱਚੋਂ ਮੈਂ ਪੰਜਾਬੀ ਫਿਲਮਾਂ ਦੇ ਵਿੱਚ ਵੀ ਮੈਂ ਐਜ਼ ਆ ਕੋਰੀਓਗ੍ਰਾਫਰ ਕੰਮ ਕੀਤਾ ਹੈ ਮੈਂ, ਤੇ ਹੁਣ ਆਹਿਸਤਾ ਆਹਿਸਤਾ ਅਗਲੇ ਵੀ ਕੁਛ ਗਾਣੇ ਆ ਰੱਖੇ, ਉਹ ਵੀ ਪਲੈਨਡ ਹੈ, ਚੱਲ ਰਿਹਾ ਸਰ। ਬੜਾ ਕਿਹਾ ਜਾਂਦਾ ਕਿ ਕੋਰੀਓਗ੍ਰਾਫਰ ਦਾ ਸ਼ੋਸ਼ਣ ਹੋ ਜਾਂਦਾ, ਉਹ ਸ਼ੋਸ਼ਣ ਕਿਸ ਤਰ੍ਹਾਂ ਦਾ, ਮਤਲਬ ਕਿ ਉਸ ਤੋਂ ਕਿਵੇਂ ਪੈਸੇ ਨਹੀਂ ਮਿਲਦੇ ਜਾਂ ਤੁਹਾਨੂੰ ਟ੍ਰੀਟਮੈਂਟ ਨਹੀਂ ਮਿਲਦਾ ਪ੍ਰੋਪਰ ਜਾਂ ਤੁਹਾਨੂੰ ਬਣਦਾ ਤੁਹਾਡਾ ਨਾਮ ਨਹੀਂ ਮਿਲਦਾ? ਮੋਸਟਲੀ ਕਈ ਬੰਦੇ ਸੋਚਦੇ ਵੀ ਕੋਰੀਓਗ੍ਰਾਫਰ ਇੱਦਾਂ ਹੈ ਕਿ ਆਇਆ ਕੋਰੀਓਗ੍ਰਾਫਰ ਹੈ ਡਾਂਸ ਬਣਾਏਗਾ, ਡਾਂਸ ਬਣਾਏਗਾ ਤੇ ਕੋਰੀਓਗ੍ਰਾਫਰ ਹੈ ਤਾਂ ਦੈਟਸ ਇਟ, ਠੀਕ ਹੈ ਨਾ। ਕਈ ਮੋਸਟਲੀ ਇੱਦਾਂ ਦੇ ਡਾਇਰੈਕਟਰ ਸੋਚਦੇ ਹੈ ਵੀ ਯਾਰ ਵੀ ਹਾਂਜੀ ਵੀ ਕੋਰੀਓਗ੍ਰਾਫਰ ਲੈ ਲਓ ਜਾਂ ਕੁਛ ਵੀ ਹੈ, ਬੰਦਾ ਡਾਇਰੈਕਟਰ ਕਹਿੰਦਾ ਨਹੀਂ ਯਾਰ ਸਾਨੂੰ ਡਾਂਸ ਦੀ ਲੋੜ ਤਾਂ ਹੈ ਨਹੀਂ ਯਾਰ, ਸਾਨੂੰ ਕੋਰੀਓਗ੍ਰਾਫਰ ਨਹੀਂ ਚਾਹੀਦਾ। ਬਟ ਇੱਦਾਂ ਦੀ ਥੋਟ ਨਹੀਂ ਹੈ ਸਾਡੀ, ਆਪਾਂ ਓਨਲੀ ਕੋਰੀਓਗ੍ਰਾਫਰ ਨਹੀਂ ਹੈ ਵੀ ਡਾਂਸ ਬਣਾਇਆ ਜੀ ਠੁਮਕੇ ਜੇ ਮਰਵਾਇਆ ਜੀ ਹਾਂਜੀ ਠੀਕ ਆ ਆਪਾਂ ਕੋਰੀਓਗ੍ਰਾਫਰ, ਇਸ ਤੋਂ ਬਾਅਦ ਜੀ ਡਾਇਰੈਕਟਰ ਜੋ ਕਰ ਰਹੇ ਉਹ ਕਰ ਰਿਹਾ ਅਤੇ ਆਪਾਂ ਚੁੱਪ ਕਰਕੇ ਬੈਠੇ ਹਾਂ, ਉੱਦਾਂ ਦਾ ਨਹੀਂ ਹੈ ਸਾਡਾ। ਮੋਸਟਲੀ ਸਾਡਾ ਸਾਰਾ ਕੰਮ ਸਰ ਇਹ ਹੁੰਦਾ ਐਜ਼ ਅ ਕੋਰੀਓਗ੍ਰਾਫਰ ਦਾ ਕਿ ਡਾਇਰੈਕਟਰ ਜਦ ਕੋਈ ਆਡੀਓ ਦਿੰਦਾ ਸੈਡ ਰੋਮੈਂਟਿਕ ਜਾਂ ਬੀਟ ਸੌਂਗ ਜਾਂ ਕੁਛ ਵੀ ਹੈ ਨਾ, ਉਹ ਚੀਜ਼ ਉਹ ਦਿੰਦੇ ਹੈ ਵੀ ਇਹ ਚੀਜ਼ ਤੁਸੀਂ ਸੁਣੋ ਬੇਸ ਦੇ ਉੱਤੇ ਤੁਸੀਂ ਬਣਾਓ ਕੁਛ, ਜੇ ਸੈਡ ਹੈ ਸੈਡ ਦੇ ਉੱਪਰ ਕਿਤੇ ਸਟੋਰੀ ਚਾਹੀਦੀ ਹੈ, ਕਿਤੇ ਲੋਕੇਸ਼ਨ ਚਾਹੀਦੀ ਹੈ, ਬੀਟ ਹੈ
ਕਿੱਦਾਂ ਤੁਹਾਨੂੰ ਲੋਕੇਸ਼ਨ ਚਾਹੀਦੀ ਹੈ, ਕਿੱਥੇ ਕਿਆ ਸ਼ੂਟ ਕਰਨਾ, ਕਿਹੜਾ ਮਾਡਲ ਹੈ, ਕਿਆ ਟੇਕਿੰਗ ਬਲੋਗਿੰਗ ਕੁਛ ਵੀ ਹੈ ਨਾ, ਉਹ ਚੀਜ਼ ਚਾਹੀਦੀ ਹੈ, ਉਹ ਸਾਡਾ ਜੋਬ ਹੈ, ਉਹ ਸਾਡਾ ਕੰਮ ਹੈ ਸਰ, ਬੇਸਿਕਲੀ ਉਹ ਸਾਡਾ ਕੰਮ ਹੈ। ਆਪਾਂ ਬਕਾਇਦਾ ਗਾਣਾ ਸੁਣਨਾ, ਉਹਦੇ ਉੱਤੇ ਕੰਸੈਪਟ ਬਣਾਉਣਾ, ਲੋਕੇਸ਼ਨ ਦੇਖਣੀ, ਲੋਕੇਸ਼ਨ ਕਿੱਥੇ ਕਰਨੀ ਹੈ, ਠੀਕ ਹੈ ਜੀ, ਉਹ ਸਭ ਕੁਛ ਫਾਈਨਲ ਕਰਨਾ, ਕਿੱਥੇ ਕਿਵੇਂ ਸ਼ੂਟ ਕਰਨਾ, ਉਹ ਸਭ ਕੁਛ ਕਰਕੇ ਸੈੱਟ ਦੇ ਉੱਪਰ ਜਾ ਕੇ ਪ੍ਰੋਪਰਲੀ ਕਿਵੇਂ ਕਿਵੇਂ ਸੀਕੁਐਂਸ ਹੈ ਉਹ ਸ਼ੂਟ ਕਰਕੇ ਦੇਣੇ ਹੈ, ਕਿਵੇਂ ਕਿਆ ਬਲੋਕ ਲੱਗਣਾ ਹੈ ਉਹ ਸਭ ਕੁਛ ਸ਼ੂਟ ਕਰਕੇ ਦੇਣਾ ਹੈ, ਬਕਾਇਦਾ ਪ੍ਰੋਪਰਲੀ ਸ਼ੂਟ ਨੂੰ, ਸਟੋਰੀ ਨੂੰ ਪ੍ਰੋਪਰਲੀ ਸ਼ੂਟ ਕਰਕੇ ਦੇਣਾ, ਸਿੰਕ ਸ਼ੂਟ ਕਰਕੇ ਦੇਣੇ, ਬਕਾਇਦਾ ਸਿੰਕ ਦੇ ਵਿੱਚ ਕਿੱਦਾਂ ਦੀ ਲਾਈਟਿੰਗ ਹੋਏਗੀ, ਕਿੱਦਾਂ ਦਾ ਬਲੋਕ ਹੋਏਗਾ, ਉਹ ਸਾਰਾ ਸ਼ੂਟ ਕਰਕੇ ਡਾਇਰੈਕਟਰ ਨੂੰ ਦੇਣਾ। ਆਲੂ ਜੀ ਆਪਾਂ ਅਕਸਰ ਥੋੜ੍ਹਾ ਡਾਇਰੈਕਟਰ ਦੀ ਜੋਬ ਕਿੱਥੇ ਆਏਗੀ ਜੇ ਤੁਸੀਂ ਸਾਰਾ ਕੁਛ ਕੀਤਾ ਤੇ? ਸਰ ਦੇਖੋ, ਇਹ ਤੁਸੀਂ ਬੜੀ ਅੱਛਾ ਕੁਸਚਨ ਪੁੱਟ ਕੀਤਾ। ਇਹ ਸਰ ਉਹਨਾਂ ਵਾਸਤੇ ਜਿਹੜੇ ਕਿ ਨਵੇਂ ਡਾਇਰੈਕਟਰ ਹੈ, ਹੁਣ ਜਿਹੜੇ ਕਿ ਹੁਣ ਡਾਇਰੈਕਟਰ ਤੇ ਉਦੋਂ ਬਣਦਾ ਜਦੋਂ ਬੰਦਾ ਸਾਰੇ ਪਾਸੇ ਮਤਲਬ ਪਰਫੈਕਟ ਹੁੰਦਾ। ਸਰ ਉਹ ਵੀ ਸਾਨੂੰ ਕਲੀਅਰ ਕਰ ਦੇਣਾ ਇਸ ਗੱਲ ਨੂੰ। ਹੁਣ ਦੇਖੋ ਸਰ, ਹੁਣ ਮੈਂ ਹੁਣ ਐਜ਼ ਆ ਕੋਰੀਓਗ੍ਰਾਫਰ ਕੰਮ ਕਰਦਾ ਹਾਂ, ਮੇਰੇ ਨਾਲ ਦੇ ਕਈ ਮੇਰੇ ਫਰੈਂਡ ਨੇ ਜਿਹੜੇ ਕਿ ਕੰਟੀਨਿਊ ਬਹੁਤ ਜ਼ਿਆਦਾ ਮੇਰੇ ਨਾਲ ਐਜ਼ ਆ ਡਾਂਸਰ ਕੰਮ ਕੀਤਾ, ਉਹ ਵੀ ਐਜ਼ ਆ ਕੋਰੀਓਗ੍ਰਾਫਰ ਹੀ ਕੰਮ ਕਰ ਰਹੇ ਇਸ ਫੀਲਡ ਦੇ ਵਿੱਚ, ਇਸ ਲਾਈਨ ਦੇ ਵਿੱਚ ਨਾ। ਬਟ ਆਪਾਂ ਨੇ ਸਟਾਰਟਿੰਗ ਇਹ ਕੀਤੀ ਹੈ ਵੀ ਪਹਿਲਾਂ ਐਜ਼ ਆ ਡਾਂਸਰ ਕੰਮ ਕੀਤਾ ਸਰ, ਇੱਕ ਇੱਕ ਚੀਜ਼ ਦੇਖੀ ਹੈ, ਕਿਉਂਕਿ ਜਦ ਸਾਨੂੰ ਕੋਈ ਕੋਰੀਓਗ੍ਰਾਫਰ ਸਾਨੂੰ ਦਿਖਾਉਂਦਾ ਹੁੰਦਾ ਸੀ ਵੀ ਤੁਸੀਂ ਇੱਦਾਂ ਡਾਂਸ ਕਰਨਾ, ਇਸ ਤਰ੍ਹਾਂ ਕਰਨਾ, ਤੁਹਾਡਾ ਕੰਮ ਨਹੀਂ ਹੈ, ਤੁਸੀਂ ਫ੍ਰੀ ਹੋ। ਹੁਣ ਕਈ ਵਾਰ ਇਸ ਤਰ੍ਹਾਂ ਹੁੰਦਾ ਸੀ ਕਿ ਅਸੀਂ ਫ੍ਰੀ ਹੋ ਕੇ ਬੈਠ ਗਏ ਹਾਂ, ਕਈ ਵਾਰ ਕਿਸੇ ਦੇ ਅਗਰ ਫੋਕਸ ਹੈ ਕੰਮ ਕਰਨ ਦਾ, ਉਹ ਸਿਰਫ ਖੜ ਕੇ ਦੇਖਦਾ ਹੁੰਦਾ ਸੀ ਅਗਲੀ ਚੀਜ਼ ਇਹ ਕੀ ਕਰ ਰਿਹਾ ਸ਼ੂਟ, ਇਹ ਕਿਵੇਂ ਕਿਵੇਂ ਸ਼ੂਟ ਕਰ ਰਹੇ, ਅਗਲੀ ਸਟੋਰੀ ਨੂੰ ਕਿੱਦਾਂ ਬਿਲਟਅਪ ਕਰ ਰਹੇ, ਕਿੱਦਾਂ ਸ਼ੋਟ ਲੈ ਰਹੇ, ਕਿੱਦਾਂ ਨਹੀਂ ਲੈ ਰਹੇ, ਇਹ ਇੰਟਰਸਟ ਹੁੰਦਾ ਸਰ ਕਰਨ ਵਾਲੇ ਦਾ, ਅੱਗੇ ਵਧਣ ਦਾ। ਹੁਣ ਕਈ ਮੋਸਟਲੀ ਹੈ ਕਿ ਨਹੀਂ ਤਾਂ ਨਹੀਂ ਕਰਨਾ ਚਾਹੀਦਾ, ਮੈਂ ਸਿਰਫ ਦਿਹਾੜੀ ਪਾਉਣ ਵਾਸਤੇ ਆਇਆ, ਦਿਹਾੜੀ ਹੀ ਪਾਣੀ ਹੈ ਮੈਂ, ਅਦਰਵਾਈਜ਼ ਮੈਂ ਕੁਛ ਨਹੀਂ ਕਰਨਾ ਨਾ। ਹੁਣ ਸਰ ਜੇ ਆਪਾਂ ਇੱਥੇ ਤੱਕ ਇਸ ਮੁਕਾਮ ਤੱਕ ਪਹੁੰਚੇ ਹਾਂ ਤੇ ਸਾਨੂੰ ਸਰ ਕਿਸੇ ਨਾ ਕਿਸੇ ਅੱਛੇ ਕੋਰੀਓਗ੍ਰਾਫਰ ਨੇ ਸਾਨੂੰ ਪਹੁੰਚਾਇਆ, ਅੱਛੇ ਡਾਇਰੈਕਟਰ ਨੇ ਪਹੁੰਚਾਇਆ, ਅੱਛੇ ਡਾਇਰੈਕਟਰ ਕੋਲ ਕੰਮ ਜਾ ਕੇ ਕੀਤਾ ਉਹਨਾਂ ਨੇ ਪਹੁੰਚਾਇਆ, ਤਾਂ ਜਾ ਕੇ ਸਰ ਅਸੀਂ ਅੱਛੇ ਥੋੜ੍ਹੇ ਬਹੁਤੇ ਕੋਰੀਓਗ੍ਰਾਫਰ ਬਣੇ ਹਾਂ, ਕੰਮ ਕਰਨ ਜੋਗੇ ਬਣੇ ਹੈ ਨਾ। ਅਤੇ ਮੋਸਟਲੀ ਜਿਹੜੇ ਅੱਜ ਕੱਲ੍ਹ ਜਿਹੜੇ ਨਵੇਂ, ਹੁਣ ਤੁਸੀਂ ਥੋੜ੍ਹੀ ਗੱਲ ਧਿਆਨ ਲੱਗਿਆ ਮੈਂ, ਜਿਹੜੇ ਹੁਣ ਜਿਹੜੇ ਨਵੇਂ ਡਾਇਰੈਕਟਰ ਆਏ ਹੈ ਉਹ ਗਾਣਾ ਇੱਕ ਫੜ ਲੈਂਦੇ ਆ, ਠੀਕ ਹੈ ਜੀ, ਉਹ ਫਿਰ ਇੱਕ ਕੋਰੀਓਗ੍ਰਾਫਰ ਨੂੰ ਹਾਇਰ ਕਰ ਲੈਂਦੇ, ਮੈਨੂੰ ਕਰ ਲਿਆ ਜਾਂ ਕਿਸੇ ਹੋਰ ਨੂੰ ਕਰ ਲਿਆ, ਕਰਨ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਵੀ ਯਾਰ ਭਰਾਵਾ ਇਹ ਗਾਣਾ, ਇਹ ਸੈਡ ਗਾਣਾ ਹੈਗਾ, ਇਹ 'ਤੇ ਤੁਸੀਂ ਸਟੋਰੀ ਬਣਾਓ ਅਤੇ ਇਹਨੇ ਸ਼ੂਟ ਕਰੋ, ਦੱਸੋ ਕਿਵੇਂ ਕਰਨਾ ਤੁਸੀਂ ਸ਼ੂਟ ਨਾ। ਅਤੇ ਬਕਾਇਦਾ ਆਪਾਂ ਉਹਨੂੰ ਹੁਣ ਸ਼ੂਟ ਕਰਕੇ ਉਹਨੂੰ ਆਪਾਂ ਦਿੰਦੇ ਹਾਂ, ਬਕਾਇਦਾ ਡਾਇਰੈਕਟਰ ਦਾ ਉਸਦੇ ਵਿੱਚ ਕੋਈ, ਜਿਹੜੇ ਨਵੇਂ ਡਾਇਰੈਕਟਰ ਜਿਹਨਾਂ ਨੂੰ ਕੁਛ ਨਹੀਂ ਪਤਾ, ਕਈ ਹੈ ਡਾਇਰੈਕਟਰ ਸਰ ਜਿਹਨਾਂ ਨੂੰ ਵਾਕਈ ਕੁਛ ਨਹੀਂ ਪਤਾ, ਕੁਛ ਨਹੀਂ ਪਤਾ ਸਰ, ਕੁਛ ਵੀ ਨਹੀਂ ਪਤਾ, ਉਹਨਾਂ ਨੂੰ ਸਿਰਫ ਇਹ ਹੈ ਕਿ ਗਾਣਾ ਕਿਤੇ ਨਾ ਕਿਤੇ ਫੜ ਲੈਣਾ ਕੰਪਨੀ ਤੋਂ ਲੈ ਕੇ ਸਾਨੂੰ ਦੇ ਦੇਣਾ, ਆਹ ਫੜੋ ਜਾਂ ਬਣਾਓ, ਯਾਰ ਮੈਨੂੰ ਦੇ ਤਾ, ਕਿਸੇ ਹੋਰ ਕੋਰੀਓਗ੍ਰਾਫਰ ਨੂੰ ਦਿੱਤਾ ਤੁਸੀਂ ਬਣਾਓ, ਅਤੇ ਉਸ ਤੋਂ ਬਾਅਦ ਉਹਨਾਂ ਨੇ ਬਣਾ ਕੇ ਦੇ ਦੇਣਾ, ਸ਼ੂਟ ਕਰਕੇ ਦੇਣਾ, ਆਲੂ ਥੋੜ੍ਹਾ ਦੇ ਤਾ ਜੀ ਗਾਣਾ ਦੇ ਤਾ ਜੀ। ਉਸ ਤੋਂ ਬਾਅਦ ਦੋ ਚਾਰ ਦਿਨ ਬਾਅਦ ਕਿਤੇ ਨਾ ਕਿਤੇ ਕਿਸੇ ਬੰਦੇ ਦਾ ਫੋਨ ਆਉਂਦਾ, ਹੈਲੋ ਹਾਂਜੀ ਸਰ, ਸਰ ਐਡੀਟਰ ਬੋਲ ਰਿਹਾ ਜੀ, ਹਾਂਜੀ ਦੱਸੋ ਜੀ ਐਡੀਟਰ ਕੌਣ ਜੀ, ਉਹ ਭਾਈ ਤੁਸੀਂ ਗਾਣਾ ਕੀਤਾ ਸੀਗਾ ਉਹਦੀ ਸਟੋਰੀ ਦੱਸ ਦਿਓ, ਸਰ ਉਹ ਸਰ ਡਾਇਰੈਕਟਰ ਨਾਲ ਤੁਹਾਡੇ ਨਾਲ ਗੱਲ ਕੀਤੀ ਹੋਈ ਹੈ, ਸਰ ਉਹ ਡਾਇਰੈਕਟਰ ਕਹਿ ਰਿਹਾ ਮੈਨੂੰ ਤਾਂ ਕੁਛ ਪਤਾ ਹੀ ਨਹੀਂ ਹੈ, ਵੀ ਉਹ ਕੋਰੀਓਗ੍ਰਾਫਰ ਨੂੰ ਪੁੱਛੋ ਸਰ। ਫਿਰ ਕੋਰੀਓਗ੍ਰਾਫਰ, ਅੱਛਾ ਜੀ ਮੈਂ ਕੋਈ ਗੱਲ ਨਹੀਂ ਸਰ, ਮੇਰੀ ਜੋਬ ਹੈ, ਉਹ ਚੀਜ਼ ਮਨਾ ਹੀ ਨਹੀਂ ਹੈ ਕਿ ਮੈਂ ਉਸ ਚੀਜ਼ ਨੂੰ ਮਨਾ ਕਰ ਦੂੰਗਾ, ਨਹੀਂ ਜੀ ਇਹ ਡਾਇਰੈਕਟਰ ਜੋਬ ਹੈ, ਮੈਂ ਤਾਂ ਆਪਣੇ ਪੈਸੇ ਲੈ ਲਏ, ਮੈਂ ਤਾਂ ਘਰੇ ਪੈ ਗਿਆ, ਮੈਂ ਨਹੀਂ, ਮੇਰਾ ਤਾਂ ਕੰਮ ਇੱਥੇ ਤੱਕ ਹੀ ਹੈ, ਮੈਨੂੰ ਪਤਾ ਹੈ ਕਿ ਉਸਨੂੰ ਨਹੀਂ, ਵਾਕਈ ਹੀ ਉਸ ਬੰਦੇ ਨੂੰ ਨਹੀਂ ਕੁਛ ਪਤਾ, ਫਿਰ ਮੈਂ ਨਾਜਾਇਜ਼ ਫਾਇਦਾ ਨਹੀਂ ਉਠਾਉਂਗਾ ਸਰ, ਮੈਨੂੰ ਪੈਸੇ ਹੋਰ ਦੋ ਕੁਛ ਵੀ, ਮੈਨੂੰ ਪਤਾ ਇਹ ਮੇਰੀ ਮਿਹਨਤ ਹੈ, ਇਹ ਮੇਰੀ ਮਿਹਨਤ ਕੀਤੀ ਹੋਈ, ਮੈਂ ਖੁਦ ਛਪਵਾ ਕੇ ਆਇਆ ਉੱਥੇ ਅਤੇ ਮੈਂ ਉਹਨੂੰ ਐਡੀਟਰ ਨੂੰ ਦੱਸਣਾ, ਫਿਰ ਅਸੀਂ ਐਡੀਟਰ ਨੂੰ ਦੱਸਦੇ ਹਾਂ, ਮੈਂ ਕਹਿੰਦਾ ਸਰ ਇਹ ਮੈਂ ਇਕੱਲੇ ਦੇ ਨਾਲ ਨਹੀਂ ਹੈ, ਹੋਰ ਵੀ ਕਈ ਕੋਰੀਓਗ੍ਰਾਫਰ ਦੇ ਨਾਲ ਐਜ਼ ਏ ਡਾਇਰੈਕਟਰ ਬੰਦੇ ਕਈ ਜੁੜੇ ਹੋਏ ਹੈ ਜਿਹਨਾਂ ਨੂੰ ਵਾਕਈ ਕੁਛ ਨਹੀਂ ਪਤਾ। ਮਤਲਬ ਤੁਸੀਂ ਕਹਿਣ ਤੋਂ ਭਾਵ ਕਿ ਇਹ ਇੱਦਾਂ ਇੱਦਾਂ ਕੀਤਾ ਜਾਂਦਾ ਤੁਹਾਡੇ ਨਾਲ, ਨਵੇਂ ਡਾਇਰੈਕਟਰ ਮਿਲੇ ਕੰਮ ਆਉਂਦਾ ਨਹੀਂ ਹੈ, ਨਹੀਂ ਆਉਂਦਾ, ਉਹ ਕੋਰੀਓਗ੍ਰਾਫਰ ਕੋਰੀਓਗ੍ਰਾਫਰ ਦੇ ਉੱਤੇ ਸਾਰਾ ਕੁਛ ਛੱਡਤਾ, ਅਜੇ ਕੱਲ੍ਹ ਨੂੰ ਗਲਤ ਵੀ ਕੰਮ ਹੋਇਆ ਤਾਂ ਇਲਜ਼ਾਮ ਸਾਰਾ ਕੋਰੀਓਗ੍ਰਾਫਰ 'ਤੇ ਹੀ। ਸਰ ਅੱਛਾ ਕੋਰੀਓਗ੍ਰਾਫਰ ਹੋਏਗਾ ਨਾ ਸਰ, ਉਹ ਕਦੀ ਗਲਤ ਹੋਣ ਹੀ ਨਹੀਂ ਦੇਗਾ। ਮਤਲਬ ਤੁਸੀਂ ਕਹਿਣ ਤੋਂ ਭਾਵ ਕਿ ਹਲਕਾ ਕੋਰੀਓਗ੍ਰਾਫਰ ਸਾਰਾ ਉਹ ਬੇੜਾ ਡੋਬ ਦਿੰਦਾ। ਸਰ ਡੋਬ ਦਿੰਦਾ, ਉਹੀ ਤਾਂ ਗੱਲ ਹੈ ਨਾ ਸਰ, ਦੇਖ ਤੁਸੀਂ ਇੱਥੇ ਗੱਲ ਕੀਤੀ ਸੀ ਪੇਮੈਂਟ ਦੀ, ਹੈ ਨਾ ਵੀ ਪੇਮੈਂਟ, ਮੈਂ ਆਪਣੀ ਪੇਮੈਂਟ ਲੈਣਾ, ਉਦੋਂ 2500-2000 ਮਿਲਦਾ ਸੀ ਡਾਂਸਰ ਨੂੰ ਜੀ। ਸੀਕਰਟ ਕੁਐਸਚਨ ਹੈ ਵੀ ਅੱਜ ਦੀ ਡੇਟ 'ਚ ਕੋਰੀਓਗ੍ਰਾਫਰ ਨੂੰ ਕਿੰਨਾ ਮਿਲ ਰਿਹਾ? ਸਰ ਡਿਪੈਂਡ ਹੈ, ਸਰ ਡਿਪੈਂਡ ਹੈ, ਮੈਂ ਜਿੰਨੀ ਫੀਸ ਲੈਂਦਾ ਦਿੰਦਾ, ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਇੰਨੇ ਸਾਲ ਕੋਈ ਕੰਮ ਕਰਦੇ ਮੈਂ ਇੰਨੀ ਫੀਸ ਲੈਂਦਾ ਕੁਛ ਵੀ ਹੈ, ਬਾਕੀ ਉਹ ਇੰਨੇ ਲੈਂਦਾ ਲੈਂਦਾ ਸਰ, ਸਾਰੇ ਆਪਣੀ ਆਪਣੀ ਥਿੰਕਿੰਗ, ਆਪਣੀ ਆਪਣੀ ਥੋਟ ਹੈ ਡਾਇਰੈਕਟਰ ਦੇ ਨਾਲ। ਫਿਰ ਬੜੇ ਡਾਇਰੈਕਟਰ ਹੈ, ਹੁਣ ਬੁਲਾਉਂਦੇ ਹੈ ਕੁਛ ਵੀ ਹੈ ਨਾ, ਹੁਣ ਸਾਨੂੰ ਪਤਾ ਵੀ ਉੱਥੇ ਕੁਛ ਸਿੱਖਣ ਨੂੰ ਹੀ ਮਿਲਣਾ ਹੈ ਨਾ, ਅਤੇ ਅਸੀਂ ਉਹਨਾਂ ਸਾਹਮਣੇ ਇੱਦਾਂ ਨਹੀਂ ਬੋਲਦੇ ਨਹੀਂ ਸਰ ਸਾਡੀ ਫੀਸ ਆ, ਉਹ ਆਪਾਂ ਸਿਰਫ ਬੋਲਦੇ ਸਰ ਜੋ ਤੁਸੀਂ ਦੇਣਾ ਤੁਸੀਂ ਦੇ ਦਿਓ, ਠੀਕ ਹੈ ਸਰ। ਹੁਣ ਕਈ ਡਾਇਰੈਕਟਰ ਇੱਦਾਂ ਦੇ ਹੈ
अपनी मेहनत की फीस मांगते हैं। वो इस करके क्योंकि सानू पता है भी जिस बंदे नू जिहड़ा बंदा एक बार जब पहली बार आया सी भी लख रुपए का वीडियो लेके आया सी भी मेरा बजट ही लख रुपए का है तो अज की डेट के बंदा चार चार लख रुपया पांच पांच लख रुपया वीडियो लेके आ रहा है ਸਾਡੀ ਪੇਮੈਂਟ ਸਰ ਇੰਨੀ ਹਾਂ ਤੁਹਾਡੀ ਪੇਮੈਂਟ ਇੱਥੇ ਰਹੀ ਹੈ ਸਾਡੀ ਪੇਮੈਂਟ ਇੱਥੇ ਤੇ ਇੱਥੇ ਹੀ ਹੈ ਉਹ ਉਹਦੀ ਬਜਟ ਇੱਥੋਂ ਤੋਂ ਲੈ ਕੇ ਸਰ ਇੱਥੇ ਪਹੁੰਚ ਗਿਆ ਹਾਂ ਜੇ ਅਸੀਂ ਕੁਝ ਬੋਲਦੇ ਸਰ ਨਹੀਂ ਉਹ ਨਹੀਂ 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 ਬਾਈ ਸਾਡਾ ਬਜਟ ਹੀ ਨਹੀਂ ਹੈ ਸਰ ਨਹੀਂ ਤੇ ਬਹੁਤ ਚੇਂਜ ਕਰ ਨਹੀਂ ਚੇਂਜ ਕਰ ਦਾਂਗੇ ਜਾਂ ਕੁਝ ਵੀ ਹੈ ਫਿਰ ਸਰ ਫਿਰ ਉਹਨਾਂ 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 ਦੇ ਨਾਲ ਤਾਂ ਸਾਨੂੰ ਪੇਮੈਂਟ ਵਧਾਉਣੀ ਪੈਂਦੀ ਹੈ ਨਾ ਵੀ ਅਸੀਂ ਇੰਨੇ ਹੀ ਲਵਾਂਗੇ ਚਲੋ ਇਹਨਾਂ ਨੇ ਦੱਸਿਆ ਕਿ ਉਹ ਪੇਮੈਂਟ ਵਧਾਉਣੀ ਪੈਂਦੀ ਹੈ ਪੇਮੈਂਟ ਦੇ ਗੱਲਾਂ ਤੇ ਚਲੋ ਰਹੀਆਂ ਪਰ ਇਹਨਾਂ ਦਾ ਜਿਹੜਾ ਟੈਲੈਂਟ ਆ ਉਹ ਬਾ ਕਮਾਲ ਹੈ ਸੋ ਮੈਂ ਚਾਹੁੰਦਾ ਲੱਕੀ ਜਿਹੜਾ ਅੰਦਰ ਦਾ ਜਿਹੜਾ ਲੱਕੀ ਨਾ ਅਸਲ ਲੱਕੀ ਗਿੱਲ ਹੈ ਉਹ ਦੇਖਣਾ ਚਾਹਾਂਗਾ जो मिला लकी होगा डांस फ्लोर करोगे इंजॉय सो किधर ना जाओ असीं हुणे गए ते मिलदे आ डांस फ्लोर दे उत्ते वापस दोस्तों सेहतमंद जीवन नाल ही सेहतमंद समाज की सिरजना की जा सकती है तुहाडी चंगी सेहत अते वख-वख रोगां दे सही इलाज संबंधी जागरूकता मुहिम तहत चढ़दी कला टाइम टीवी लेके आया है एक खास प्रोग्राम हेल्दी लाइफ देखो हर एतवार दोपहर 3 बजे अते रिपीट टेलीकास्ट वीरवार दोपहर 2:30 बजे सिर्फ चढ़दी कला टाइम टीवी ते बिल्कुल टीचर सिखाते हैं तो मैं पता की चाहना कि वह टीचर किस तरह सिखाते हैं लक्की कहे बतौर टीचर एक अपने स्टूडेंट नवाज़ दे लक्की जी
दियो अपने स्टूडेंट नूं आवाज़ दियो ते ओह आके जिहड़ा वा तुहाडे नाल तुहाडा सहयोग देण ते साडे दर्शकां नूं अहीं दस्सीए वी डांस की बिगनिंग जिहड़ी ओह किस तरह हुंदी है। जरूर हाँ बस जिमें आप छोटे बच्चे सिखाई दी है ए बी सी डी तो जेड तक सिखाई दी उसके बाद फिर एप्पल एप्पल बॉल या कुछ भी है ना ये साडे डांस वेस्टर्न ना फर्स्ट स्टेप तो बेसिक है जो आप हर एक सिखाई दी छोटे बच्चे तो लेके बड़े तक जिन्हें वेस्टर्न डांस सीखना होता है उसके विच फर्स्ट स्टेप अपना की होता है जिमें पहले पैर जोड़ दे मैं इधर आ जाना। हाँ जी जी सर ओके क्लियर है सारा। हाँ हाँ पैर इधर आ रहे ये फर्स्ट सर हमारा पैर क्लोज कर लो। मैं भी कर रहा हूँ पैर क्लोज कर लो तो बाद पहले अपन राइट पैर बाहर लेके जाएंगे 1 2 3 4 5 6 7 8 ये सर सारा बेसिक है ये फर्स्ट है ये ए है अपना ओके हम इसी नो बस थोड़ा कंटिन्यू करेंगे अपन थोड़ा फास्ट करेंगे 1 2 3 4 5 6 7 8 1 2 3 4 5 6 7 8 ये सर अपना ए है हम सर इसी नो पर डबल कर लेंगे इसी मूवमेंट में 1 2 3 4 5 6 7 लगा रहे हैं बनो। हाँ जी हाँ जी ये चीज़ है ये सेम सर बीट ते आ जाएगा 1 2 3 4 5 6 7 8 1 2 3 4 5 6 7 8 इधर से ऐसा बेसिक बेसिक करके ना अगे स्टूडेंट नू जो सीनियर पर्सन या कुछ भी है उन्होंने सिखाई दे स्टूडेंट दे ओके ओके फिर इस तो अगे जो मतलब लेग्स दिया ते मूवमेंट्स शुरू हो गई हैं जिहड़ी अपर बॉडी मूवमेंट्स ने ओ स्टेप कदों आंदा फिर सर इहदे विच इंक्लूड कर लो तुसीं थोड़ा होर जिवें सर अपर स्टेप हो गया ना 1 2 3 4 हुण सर इहदे विच की है कि सिर्फ आर्म्स दी मूवमेंट्स हो गई एक 1 2 3 4 तुसीं आपां 1 2 मैं बोलदा तुसीं क्लिक दे उत्ते ही डांस करके दिखाओ मैनूं ओके 1 2 3 4 5 6 7 8 1 2 3 4 5 6 7 8 1 2 3 4 5 6 7 8 वाह जी वाह वाह जी वाह बहुत बढ़िया मैं लगता मतलब इस तरह ही डांस जो सौखा हो जाता मतलब मोस्टली लोगों को यह लगता पता नहीं डांस कि औखा चैप्टर है बट मतलब ईजी है बॉडी लैंग्वेज ऑटोमैटिकली चीजा जो वधिया लगते हैं। अच्छा लकी की फर्क है स्टेज के उत्ते तुसी कोरियोग्राफी करते हो स्टेज के उत्ते कोरियोग्राफी का और फिल्म लाइन कोरियोग्राफी का दोनों के की अंतर है सर स्टेज ते फिल्म दी कोरियोग्राफी सर बहुत ज्यादा फर्क है। हां सही मैंने दसा मैं जिवें सर स्टेज के उपर जिहड़ी साडी परफॉर्मेंस है ओ तकरीबन ज्यादा जे स्टेज शोज आपां करने तकरीबन 3 to 3.5 मिनट की होंगी है 10 मुंडे 10 कुड़ियां की परफॉर्मेंस होंगी है जिन्हों देखने वास्ते तकरीबन हजारों के हिसाब नाल ऑडियंस बैठी होंगी है जी ओके सर ते तकरीबन 3-3.5 मिनट की परफॉर्मेंस होंगी है लेकिन 3.5 मिनट की जिहड़ी परफॉर्मेंस है सर वो घट्टो घट नहीं उसकी रिहर्सल वास्ते 5 to 7 दिन ਡਾਂਸਰ ਲੱਗ ਜਾਂਦੇ ਆ ਲੱਗ ਜਾਂਦੇ ਆ ਜੀ ਜੀ ਜਿਹੜੇ ਕਿ ਸਹੀ ਸਹੀ ਹੋ ਸ਼ਾਮ ਤੱਕ ਸਰ ਇੱਕ ਇੱਕ ਚੀਜ਼ ਬੀਟ ਨੂੰ ਕੰਟੀਨਿਊ ਫੜਨਾ ਸਟੈਪ ਬਾਏ ਸਟੈਪ ਸਾਰ ਦੀ ਮੈਚਿੰਗ ਨੂੰ ਮੈਚ ਕਰਨਾ ਸਟੈਪ ਕਰਨਾ ਨਾ ਉਹ ਆਉਗੇ ਆਪਣੀ ਸਟੇਜ ਦੇ ਉੱਪਰ ਜਦ ਉਹ 3.5 ਮਿੰਟ ਦੀ ਪਰਫਾਰਮੈਂਸ ਜਦ ਉਹ ਫਿਨਿਸ਼ ਹੁੰਦੀ ਹੈ ਜਦ ਆਡੀਅੰਸ ਸੇ ਕਲੈਪ ਕਰਦੀ ਨਾ ਸਰ ਉਹਦਾ ਸਰ ਮਜ਼ਾ ਹੀ ਕੁਝ ਹੋਰ ਹੁੰਦਾ ਕੋਆਰਡੀਨੇਸ਼ਨ ਦੇਖ ਕੇ ਨਾ ਮਤਲਬ ਉਹ ਕਲੈਪਿੰਗ ਤੇ ਜਿਹੜੇ ਵੱਟੇ ਆ ਉਹ ਔਨ ਦਾ ਸਪੋਰਟ ਤੁਹਾਨੂੰ ਮਿਲ ਲੈਣੇ ਚੰਗਾ ਤੇ ਕਲੈਪਿੰਗ ਜੇ ਮਾੜਾ ਤੇ ਉਹ ਯੈਸ ਲੋਕਾਂ ਦੀ ਗਾਲਾਂ ਕੁਝ ਬਟ ਸਰ ਬੇਸਿਕਲੀ ਤਾਂ ਕਲੈਪ ਹੀ ਮਿਲਣੀ ਹੈ ਕਿਉਂਕਿ ਸਰ ਮਿਹਨਤ ਕੀਤੀ ਹੁੰਦੀ ਬਿਲਕੁਲ। ਅੱਛਾ ਇੱਕ ਗੱਲ ਕਿ ਤੁਸੀਂ ਜੋ ਤੁਹਾਨੂੰ ਬੀਟ ਮਿਲਦੀ ਆ ਹਨਾ ਸੈਡ ਆ ਤੇ ਸੈਡ ਤੁਸੀਂ ਕਰ ਦਿੰਦੇ ਹੋ ਉਹ ਜੇ ਰੋਮਾਂਟਿਕ ਆ ਤਾਂ ਰੋਮਾਂਟਿਕ ਕਰ ਲੈਂਦੇ ਆ ਹਨਾ ਫੀਲ ਬਣਾਉਂਦੇ ਹੋ ਤੁਸੀਂ ਬੇਸਿਕ ਜੀ ਜੇ ਮੈਂ ਤੁਹਾਨੂੰ ਕਹਾਂ ਇੱਕ ਚੈਲੰਜ ਛੋਟਾ ਜਿਹਾ ਜੇ ਮੈਂ ਤੁਹਾਨੂੰ ਕਹਾਂ ਇੱਕ ਬੀਟ ਸੌਂਗ ਦਿੱਤੇ ਤੁਸੀਂ ਸੈਡ ਜਿਹੜੀਆਂ ਉਹ ਆਪਣੀ ਸਟੈਪਸ ਜਿਹੜੇ ਸੈਡ ਔਰ ਜਿਹੜੇ ਫੀਲ ਆ ਉਹ ਸੈਡ ਰੱਖਣਾ ਉਹ ਕਰ ਪਾਓਗੇ ਜੀ ਸਰ ਆਫਕੋਰਸ ਡੈਫੀਨਿਟਲੀ ਵਿਸ਼ੇਸ਼ਤਾ ਯਹੀ ਹੈ ਕਿ ਅਸੀਂ ਕੁਝ ਵੱਖਰਾ ਕਰਨਾ ਬਿਲਕੁਲ ਅੱਜ ਪੋਸੀਬਲ ਹੋ ਗਿਆ ਨਾ ਕਰਕੇ ਦਿਖਾਇਆ ਨਾ ਚਲੋ ਲੱਕੀ
ਦੀ ਗੱਲ ਬਹੁਤ ਵਧੀਆ ਲੱਗਿਆ ਹੈ ਨਾ ਮੈਨੂੰ ਤੇ ਬਹੁਤ ਮਜ਼ਾ ਆਇਆ ਉਮੀਦ ਕਰਦਾ ਤੁਹਾਨੂੰ ਵੀ ਇਸ ਸ਼ੋਅ ਦੇ ਵਿੱਚ ਆ ਗਿਆ ਅੱਛਾ ਲੱਗਿਆ ਹੋਏਗਾ ਬਹੁਤ ਮਜ਼ਾ ਆਇਆ ਥੈਂਕ ਯੂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਵਾਗਤ ਹੈ ਜੀ ਤੁਹਾਡਾ ਵੀ ਤੇ ਤੁਸੀਂ ਪਲੀਜ਼ ਲੱਕੀ ਹਾਂਜੀ ਲਾਸਟ ਜੀ ਇੱਕ ਮੈਸੇਜ ਤੁਹਾਡੇ ਕੋਲੋਂ ਕੋਰੀਓਗ੍ਰਾਫਰ ਦੇ ਹੱਕ ਦਾ ਮੈਸੇਜ ਜੀ ਸਾਡੀ ਜਨਤਾ ਨੂੰ ਤੇ ਸਾਡੇ ਪ੍ਰੋਡਿਊਸਰ ਡਾਇਰੈਕਟਰਸ ਜਿਹੜੇ ਸ਼ੋਅ ਦੇਖ ਰਹੇ ਸਰ ਮੈਸੇਜ ਇਹ ਹੈ ਕਿ ਜਿਵੇਂ ਤੁਸੀਂ ਇੰਟਰਵਿਊ ਤੋਂ ਪਹਿਲਾਂ ਤੁਸੀਂ ਸ਼ੁਰੂ ਕੀਤਾ ਸੀਗਾ ਵੀ ਕੈਮਰੇ ਦੇ ਪਿੱਛੇ ਵਾਲੇ ਬੰਦੇ ਮਿਹਨਤ ਕਰਨ ਵਾਲੇ ਤੁਸੀਂ ਹਰੇਕ ਬੰਦੇ ਦਾ ਨਾਮ ਲਿੱਤਾ ਸੀਗਾ ਚਲੋ ਐਜ਼ ਅ ਕੋਰੀਓਗ੍ਰਾਫਰ ਤੁਸੀਂ ਮੈਨੂੰ ਕਿਹਾ ਸਰ ਜਿਵੇਂ ਮੈਂ ਐਜ਼ ਅ ਕੋਰੀਓਗ੍ਰਾਫਰ ਮੈਂ ਕੰਮ ਕਰਦਾ ਮੇਰੇ ਨਾਲ ਮੇਰੇ ਹੋਰ ਵੀ ਕਈ ਫਰੈਂਡ ਕਈ ਮੇਰੇ ਦੋਸਤ ਹੈ ਜਿਹੜੇ ਕੰਮ ਕਰਦੇ ਮਿਹਨਤ ਕਰਦੇ ਸਿਰਫ ਸਰ ਇਹੀ ਹੈ ਕਿ ਸਰ ਬਹੁਤ ਜ਼ਿਆਦਾ ਦਿਲੋਂ ਔਰ ਦਿਲੋਂ ਸ਼ਿੱਦਤ ਤੋਂ ਮਿਹਨਤ ਨਾਲ ਕੰਮ ਕਰਦੇ ਹਾਂ ਸਰ ਧੁੱਪ 'ਚ ਗਰਮੀ 'ਚ ਠੰਡ 'ਚ ਮਿਹਨਤ ਨਾਲ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਦੇ ਹਾਂ ਸਰ ਲੇਕਿਨ ਸਰ ਇਹ ਹੈ ਕਿ ਉਹਨਾਂ ਦਾ ਨਾ ਸਰ ਮਿਹਨਤ ਦਾ ਸਰ ਜੋ ਮੁੱਲ ਹੈ ਨਾ ਸਰ ਸਰ ਉਹ ਪ੍ਰੋਪਰਲੀ ਮਿਲਦਾ ਨਹੀਂ ਬਸ ਇਹ ਚੀਜ਼ ਹੈ ਉਹ ਪ੍ਰੋਪਰ ਮਿਲਣਾ ਚਾਹੀਦੀ ਹੈ ਸਰ ਉਹਨਾਂ ਦਾ ਨਾਮ ਅੱਛੇ ਤਰੀਕੇ ਨਾਲ ਸਰ ਮਿਲਣਾ ਚਾਹੀਦਾ ਉਹਨਾਂ ਨੂੰ ਦੈਟਸ ਇਟ ਲੱਕੀ ਕੋਰੀਓਗ੍ਰਾਫੀ ਦੇ ਇਲਾਵਾ ਕੁਝ ਹੋਰ ਵੀ ਕਰਨਾ ਆਉਂਦਾ ਮੈਂ ਵੀ ਮਤਲਬ ਇਹ ਕੁਐਸਚਨ ਪੁੱਛ ਲਿਆ ਕਿਉਂਕਿ ਸਾਡਾ ਜਾਣ ਦਾ ਸਮਾਂ ਫਟਾਫਟ ਦੇ ਵਿੱਚ ਹੈ ਸਰ ਕੀ ਕਰਨਾ ਹੁੰਦਾ ਛੋਲੇ ਭਟੂਰੇ ਪਰ ਵਾਹਿਗੁਰੂ ਕਰੇ ਕਿ ਛੋਲੇ ਭਟੂਰੇ ਲਾਉਣ ਵਾਲੇ ਕਦੀ ਨੌਬਤ ਨਾ ਆਵੇ ਕਿਉਂਕਿ ਸੋਹਣੀ ਕਮਾਈ ਕਰ ਰਹੇ ਹੋ ਤੁਸੀਂ ਪਰ ਚਲੋ ਅੱਗੇ ਵੀ ਇਦਾਂ ਹੀ ਚੱਲਦਾ ਰਹੇ ਸਰ ਲੱਕੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮੁਲਾਕਾਤ ਕਰਕੇ ਆਪਣੇ ਦਰਸ਼ਕਾਂ ਦੇ ਰੂਬਰੂ ਕਰਾ ਕੇ ਛੋਲੇ ਭਟੂਰੇ ਨਹੀਂ ਵੇਚਣੇ ਹਾਂ ਫਿਲਮ ਦੇ ਵਿੱਚ ਕੋਈ ਰੋਲ ਮਿਲੇ ਤਾਂ ਜ਼ਰੂਰ ਛੋਲੇ ਭਟੂਰੇ ਕੀ ਭਾਵੇਂ ਮੰਗਤੇ ਬਣ ਜਾਓ ਪਰ ਜਿਹੜਾ ਤੁਹਾਡਾ ਪ੍ਰੋਫੈਸ਼ਨ ਹੈ ਬਹੁਤ ਸੋਹਣਾ ਪ੍ਰੋਫੈਸ਼ਨ ਹੈ ਬੜਾ ਅੱਛਾ ਤੁਹਾਡੇ ਕੋਲ ਟੈਲੈਂਟ ਆ ਬੇਸ਼ੱਕ ਤੁਸੀਂ ਹੋਰ ਕੁਛ ਜੇ ਕਰਨਾ ਤਾਂ ਛੋਲੇ ਭਟੂਰੇ ਵੇਚ ਸਕਦੇ ਹੋ ਤੇ ਆਪਣੀ ਇੱਕ ਐਸੋਸੀਏਸ਼ਨ ਵੀ ਮੈਂ ਚਾਹੁੰਦਾ ਕਿ ਤੁਸੀਂ ਬਣਾ ਲਵੋ ਜਿੱਥੇ ਤੁਸੀਂ ਆਪਣੀ ਕੋਈ ਗੱਲ ਰੱਖ ਸਕੋ ਇਸ ਤਰ੍ਹਾਂ ਦੀ ਜਿਹੜੀ ਕਿ ਤੁਸੀਂ ਹੁਣ ਗੱਲ ਕਹੀ ਕਿ ਕਿਤੇ ਨਾਮ ਵੀ ਨਹੀਂ ਆਉਂਦਾ ਸੋ ਮੈਂ ਹੁਣ ਲਵਾਂਗਾ ਇਜਾਜ਼ਤ ਲੱਕੀ ਤੁਹਾਡੇ ਨਾਲ ਬਹੁਤ ਮਜ਼ਾ ਆਇਆ ਆਪ ਸਮਾਂ ਜਿਹੜਾ ਉਹ ਸਪੈਂਡ ਕਰਕੇ ਤੇ ਮੈਂ ਇਹੀ ਕਹਿਣਾ ਚਾਹਾਂਗਾ ਤੁਹਾਨੂੰ ਕਿ ਤੁਸੀਂ ਡਟੇ ਰਹੋ ਇੱਕ ਦਿਨ ਜ਼ਰੂਰ ਆਪਣੀਆਂ ਜਿਹੜੀਆਂ ਬੁਲੰਦੀਆਂ ਵੱਲ ਪਹੁੰਚ ਜਾਓਗੇ ਕਿਉਂਕਿ ਹੁਣ ਵੀ ਪਹੁੰਚਿਓ ਅੱਗੋਂ ਵੀ ਪਹੁੰਚੋਗੇ ਵਾਹਿਗੁਰੂ ਕਿਰਪਾ ਕਰੇ ਚੜ੍ਹਦੀ ਕਲਾ ਚਲੋ ਥੈਂਕ ਯੂ ਬਹੁਤ ਧੰਨਵਾਦ ਤੁਹਾਡਾ ਥੈਂਕ ਯੂ ਜੀ ਇਹ ਸੀਗੇ ਲੱਕੀ ਗਿੱਲ ਜੀ ਜਿਨ੍ਹਾਂ ਨੇ ਆਪਣੇ ਬਹੁਤ ਹੀ ਖੂਬਸੂਰਤ ਅੰਦਾਜ਼ੇ ਨਾਲ ਆਪਣੀ ਜ਼ਿੰਦਗੀ ਦੇ ਕੁਛ ਅੰਸ਼ ਸਾਡੇ ਨਾਲ ਸਾਂਝੇ ਕੀਤੇ ਕੁਝ ਤਜਰਬੇ ਸਾਡੇ ਨਾਲ ਸਾਂਝੇ ਕੀਤੇ ਸੋ ਇਸੇ ਤਰ੍ਹਾਂ ਦੇ ਇੱਕ ਹੋਰ ਫਨਕਾਰ ਨੂੰ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਜਿਹੜੇ ਨੂੰ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਮੈਨੂੰ ਜਤਿੰਦਰ ਸਿੰਘ ਜੀਤੂ ਨੂੰ ਦਿਓ ਇਜਾਜ਼ਤ ਸਤਿ ਸ੍ਰੀ ਅਕਾਲ ਲਾਈਟਸ ਕੈਮਰਾ ਐਂਡ ਚੱਕ ਦੋ ਫਟੇ